सुखबीर सिंह बादल जिहड़ा साडा पार्टी का प्रधान आ जरनैल आ 30,930 वोटां दे हरिया जी अपने विधानसभा हल्के जो इत दाज जो आया सहायक इहदे दाज सहायक लिआंदा इहने अपना बिक्रम सिंह मजीठी आ उह दाज जी आया ते दाज वांगू ही माझा दित्ता पिआ नूं हुण पंजाब ही देता सारा 14,493 वोटां दे सिद्धू तों वी अगे तीजे नंबर ते आया जे जिहड़ा माझी दा जरनैल कहिंदा फिरदा पड़िआ उह ते इन्नीआं वोटां दे हरिया जे आ जिहड़े अनुशासनी कमेटी दी गल करदे आ ਜਿਹੜੇ ਸਿਕੰਦਰ ਸਿੰਘ ਮਲੂਕਾ ਜੀ 10,000 ਜਿਹੜਾ ਚੇਅਰਮੈਨ ਬਣਾਇਆ 10,410 ਵੋਟਾਂ ਦੇ ਹਰਿਆ ਜੀ ਆਪਣੇ ਹਲਕੇ ਦੇ ਵਿੱਚੋਂ ਤੇ ਜਿਹੜਾ ਇੱਕ ਇਹਨਾਂ ਨੇ ਆਹ ਕਰਦਾ ਨਾਲ ਹੁੰਦਾ ਨਾ ਕੀ ਪੀਂਦੇ ਤੂੰ ਆਹ ਕਰਦਾ ਜਿਹੜਾ ਇੱਕ ਬਲਟੋਆ ਵਿਰਸਾ ਸਿੰਘ ਬਲਟੋਆ 11,882 ਵੋਟਾਂ ਦੇ ਹਰਿਆ ਤੇ ਮੈਂ ਹਰਿਆ ਜੇ 7,843 ਵੋਟਾਂ ਦੇ ਇਹ ਅਨੁਸ਼ਾਸਨ ਨੇ ਸਾਨੂੰ ਸੌਂਦੇ ਪਏ ਭਰਾਓ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਇਹ ਕਰਾਉਣ 328 ਸਰੂਪ ਇਹ ਗੈਬ ਕਰਾਉਣ ਬਾਬੇ ਰਾਮ ਰਹੀਮ ਨੂੰ ਕੰਜਰ ਨੂੰ ਇਹ ਮਾਫੀਆਂ ਦੇਣ ਔਰ ਸਬੂਤ ਵੱਲੋਂ ਨਥੀ ਆਹ ਹਾਈ ਕੋਰਟ ਦੀ ਨਾਥੀ ਹੈ ਕਾਪੀ ਜਿਹੜੇ ਆਰਡਰ ਹੈ ਮੈਂ ਇਹ ਵੀ ਨਾਲ ਅਨੁਸ਼ਾਸਨੀ ਕਮੇਟੀ ਨੂੰ ਭੇਜਦੇ ਆ ਕਿ ਜਿਹੜੀ ਤੁਸੀਂ ਬਕਵਾਸ ਕਰਦੇ ਪਏ ਜੇ ਜੋ ਤੁਸੀਂ ਬੋਲਦੇ ਪਏ ਜੇ ਉਹ ਵੀ ਬੇਬੁਨਿਆਦ ਝੂਠਾ ਆ ਨਥੀ ਕਰਕੇ ਅਤੇ ਅਜੇ ਸਮਾਜ ਵਿਰੋਧੀ ਅਨਸਰਾਂ ਦੇ ਸਗੋਂ ਵਰਣਨਯੋਗ ਹੈ ਕਿ ਮੈਨੂੰ ਗੈਂਗਸਟਰਾਂ ਅਤੇ ਹੋਰ ਸਮਾਜ ਵਿਰੋਧੀ ਅਨਸਰਾਂ ਤੋਂ ਬਿਕਰਮ ਸਿੰਘ ਮਜੀਠੀਆ ਵਿਰੁੱਧ ਗਵਾਹੀ ਨਾ ਦੇਣ ਦੀਆਂ ਧਮਕੀਆਂ ਵੀ ਮੋਬਾਈਲ ਫੋਨ 'ਤੇ ਮਿਲੀਆਂ ਅਤੇ ਪਰਿਵਾਰ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਜਿਸ ਦੇ ਆਧਾਰ 'ਤੇ ਮਾਨਯੋਗ ਹਾਈ ਕੋਰਟ ਵੱਲੋਂ ਇਹਨਾਂ ਧਮਕੀਆਂ ਦੇ ਮੁੱਦੇ 'ਤੇ ਸਰਕਾਰ ਕੋਲੋਂ ਜਾਂਚ ਪ੍ਰਾਪਤ ਕਰਵਾ ਕੇ ਮੈਨੂੰ ਸਰਕਾਰੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ ਇਹ ਕਿ ਮੌਜੂਦਾ ਸੂਬਾ ਪੰਜਾਬ ਸਰਕਾਰ ਵੱਲੋਂ ਵੀ ਉਕਤ ਬਹੁ ਕਰੋੜੀ ਡਰੱਗ ਕੇਸ ਦੀ ਜਾਂਚ ਲਈ ਬਿਠਾਈ ਗਈ ਉੱਚ ਪੁਲਿਸ ਅਧਿਕਾਰੀਆਂ ਦੇ ਆਧਾਰ ਨਾਲ ਜਾਂਚ ਕਮੇਟੀ ਸਿੱਟ ਜਦੋਂ ਵੀ ਉਹਨਾਂ ਨੂੰ ਇਸ ਮਾਮਲੇ ਵਿੱਚ ਬਿਆਨ ਕਰਾਉਣ ਬਿਆਨ ਦਰਜ ਕਰਾਉਣ ਲਈ ਤਲਬ ਕਰਦੀ ਹੈ ਤਾਂ ਉਹ ਉਸ ਸਮੇਂ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤੇ ਗਏ ਲਿਖਤੀ DO ਪੱਤਰ ਹਲਫੀਆ ਬਿਆਨ ਦੇ ਆਧਾਰ 'ਤੇ ਹੀ ਸਿੱਟ ਕੋਲ ਪੇਸ਼ ਹੋ ਕੇ ਆਪਣੇ ਬਿਆਨ ਕਲਮ ਬੰਦ ਕਰਵਾਉਂਦੇ ਹਨ ਇਹ ਕਿ ਜਿੱਥੇ ਤੱਕ ਅੰਗਰੇਜ਼ੀ ਅਖ਼ਬਾਰਾਂ ਨੇ ਟ੍ਰਿਬਿਊਨ ਹਿੰਦੁਸਤਾਨ ਟਾਈਮ ਅਤੇ ਟਾਈਮਸ ਆਫ ਇੰਡੀਆ ਦੀਆਂ ਛਪੀਆਂ ਵੱਖ ਵੱਖ ਖ਼ਬਰਾਂ ਦੀਆਂ ਆਪ ਵੱਲੋਂ ਭੇਜੀਆਂ ਗਈਆਂ ਕਤਰਾਨਾਂ ਦਾ ਸਵਾਲ ਹੈ ਇਹ ਖ਼ਬਰਾਂ ਇਹਨਾਂ ਅਖ਼ਬਾਰਾਂ ਦੇ ਪ੍ਰਤੀਨਿਧ ਵੱਲੋਂ ਆਪਣੀ ਖੋਜ ਨਜ਼ਰ ਨਾਲ ਸਟੋਰੀ ਟਾਈਪ ਖ਼ਬਰਾਂ ਪ੍ਰਕਾਸ਼ਿਤ ਕੀਤੀਆਂ ਹਨ ਜਿਸ ਵਿੱਚ ਮੇਰੇ ਵੱਲੋਂ ਸਿੱਧੀ ਤੌਰ 'ਤੇ ਹੋਈ ਬਿਆਨਬਾਜ਼ੀ ਨਾ ਕਿਤੇ ਕੀਤੀ ਅਤੇ ਨਾ ਮੈਂ ਬਿਆਨਬਾਜ਼ੀ ਕੋਈ ਸਾਬਤ ਕਰ ਸਕਦਾ ਹੈ ਉਪਰੋਕਤ ਤੱਥਾਂ ਦੇ ਹਵਾਲਿਆਂ ਨਾਲ ਮੇਰਾ ਇਹ ਵੀ ਵਿਚਾਰ ਹੈ ਕਿ 100 ਸਾਲ ਤੋਂ ਵੱਧ ਸਮਾਂ ਪਹਿਲਾਂ ਅਨੇਕਾਂ ਕੁਰਬਾਨੀਆਂ ਨਾਲ 1920 'ਚ ਹੋਣ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਅਤੇ ਸਿੱਖ ਪੰਥ ਪੰਜਾਬ ਪੰਜਾਬੀ ਪੰਜਾਬੀ ਅਤੇ ਲੰਬੜਦਾਰ ਬਣਨ ਲਈ ਅਜੇ ਹੋਰ ਸ਼੍ਰੋਮਣੀ ਅਕਾਲੀ ਦਲ ਦੀ ਦੇਖ ਸਵਾਰਨੀ ਪਵੇਗੀ ਸ਼੍ਰੀ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਪੰਜਾਬ 'ਚ ਸਰਬੱਤ ਦੇ ਭੜੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤ ਹੋਂਦ ਬਹੁਤ ਜ਼ਰੂਰੀ ਹੈ ਜਿਸ ਦੇ ਨਤੀਜੇ ਵਜੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੰਸ਼ਵਾਦ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਲੋਕਤੰਤਰ ਦੀ ਰਵਾਇਤ ਨੂੰ ਕਾਇਮ ਰੱਖਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਭੜੇ ਲਈ ਨੁਕਤੇ ਉਠਾਉਣ ਵਾਲੇ ਅਕਾਲੀ ਆਗੂਆਂ ਅਤੇ ਕਾਰਕੁਨਾਂ ਨੂੰ ਪਾਰਟੀ 'ਚੋਂ ਕੱਢਣ ਦਾ ਮੌਜੂਦਾ ਲੀਡਰਸ਼ਿਪ ਨੂੰ ਚੈਂਪੀਅਨ ਨਹੀਂ ਬਣਨਾ ਚਾਹੀਦਾ ਸਗੋਂ ਸਭੇ ਦੀ ਇਜਾਜ਼ਤ ਨੂੰ ਸਮਝਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਨੁਕਤੇ ਉਠਾਉਣ ਵਾਲਿਆਂ ਨਾਲ ਸੰਪਰਕ ਬਣਾ ਕੇ ਅਜਿਹੇ ਆਗੂਆਂ ਨੂੰ ਸੁਝਾਅ ਹਾਸਲ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਮਾਣ ਸਤਿਕਾਰ ਦਾ ਰੁਤਬਾ ਬਹਾਲ ਰੱਖਣਾ ਚਾਹੀਦਾ ਇਹ ਵੀਰੋ ਨਾਲ ਹਾਈ ਕੋਰਟ ਦੇ ਆਰਡਰ ਦੀ ਕਾਪੀ ਮੈਂ ਉਹਨਾਂ ਨੂੰ ਭੇਜੀ ਆ ਅਨੁਸ਼ਾਸਨੀ ਕਮੇਟੀ ਨੂੰ 3 ਤਰੀਕ ਨੂੰ ਹਫ਼ਤੇ ਦੇ ਅਖੀਰ ਦਿਨ ਚਿੱਤਰਾਂ ਉਹਨਾਂ ਨੇ ਮੈਨੂੰ ਭੇਜੀ ਵਟਸਐਪ ਇਹ ਮੈਂ ਬਣਾ ਕੇ PDF ਬਣਾ ਕੇ ਵਟਸਐਪ ਕਰਕੇ ਇਹ ਵੀ ਭੇਜਤੀ ਆ ਅਤੇ ਇਹਨਾਂ ਨੇ ਕੀਤਾ ਕਿ ਸਾਨੂੰ ਸਿਹਰਾ ਕੀ ਪਾਇਆ ਮੈਂ ਦੱਸਣਾ ਚਾਹੁੰਦਾ ਕਿ ਬਗੈਰ ਸੱਦਿਆਂ ਬਗੈਰ ਪੁੱਛਿਆਂ ਬਗੈਰ ਗਿੱਛਿਆਂ ਇਹਨਾਂ ਨੇ ਹਲਕੇ 'ਚ ਇੱਕ ਆਪਣਾ ਚਮਚਾ ਫਿਰ ਭੇਜਦਾ ਜਿਹੜਾ ਪਹਿਲਾਂ ਵੀ ਇੱਕ ਚਮਚਾ ਆਇਆ ਫਿਰ ਭੇਜਦਾ ਯੋਧਾ ਸਿੰਘ ਸਮਰਾ ਯੋਧਾ ਸਿੰਘ ਸਮਰਾ ਜਿਹੜਾ ਭੇਜਿਆ ਖਾਲਸਾ ਜੀ ਮੈਂ ਹੈਰਾਨ ਆ ਅਸੀਂ ਨਾਲੇ ਵਾਲਿਓ ਅਸੀਂ ਨਾਲੇ ਜੇ ਕਿਸੇ ਦੀ ਮਾਂ ਨੇ ਪੁੱਤ ਨਹੀਂ ਜੰਮਿਆ ਕਿਸੇ ਦਾ ਭੈਣ ਦਾ ਭਰਾ ਹੈ ਨਹੀਂ ਕਿ ਨਾਲੇ ਵਾਲੇ ਲੋਕ ਆਪਣੇ ਇਲੈਕਸ਼ਨ ਲੜ ਸਕਦੇ
सारे मजीठेर की जमे ये बाहरों आ गए साढ़े लुट गए। मेरा कहण तो भाव यह आ मैं ज्यादा लंबिया स्पीचा नहीं करनी अखीर से फिर ताड़िया भावना ना मैं गल करनी हाँ। खालसा जी मैं बेनती करदा यह हार जित बनी आ एक भलवान जितना एक हारदा ये लेखन का दस्तूर नहीं आ यह गुरुआ पीर ज्यों की धरती रची है ज्यों की सृष्टि रची आ साडे गुरु साहबान ने जंगा लड़िया ने साडे सिंह ने भी लड़ाइया लड़िया ने एक जितना एक हारदा यह गुरु का सारा दस्तूर आ। खालसा जी मैं दसना चाहना कि आ जी हूँ इलैक्शन हुई आ लाइट करो इधर सरदार प्रकाश सिंह बादल जेडे साडे सत्कारयोग बजुर्ग ने जी हूँ आ इलैक्शन विधानसभा की हुई 22 च 11,396 वोटा के हरे जे दूजे नंबर से आए ने नंबी हल्के साहब प्रकाश सिंह बादल जेडे साडे पिओं के भी सत्कारयोग वड्डे ने साहब सुखबीर सिंह बादल जिहड़ा साडा पार्टी का प्रधान आ जरनैल आ 30,930 वोटा के हरिया जी अपने विधानसभा हल्के उतों अपने ਕਿਹੜਾ ਹੈਗਾ ਜਲਾਬਾਦ ਤੋਂ ਇਹ ਇਹਨਾਂ ਦਾ ਜਿਹੜਾ ਇੱਕ ਦਾਤ ਜੇ ਆਇਆ ਸਾਹਾ ਇਹਦਾ ਇੱਕ ਇਹਦੇ ਦਾਤ ਸਾਹਾ ਇੱਕ ਲਿਆਂਦਾ ਇਹਨੇ ਆਪਣਾ ਬਿਕਰਮ ਸਿੰਘ ਮਜੀਠੀ ਆ ਉਹ ਦਾਤ ਜੇ ਆਇਆ ਤੇ ਦਾਤ ਵਾਂਗੂ ਮਾਝਾ ਦਿੱਤਾ ਪਿਆ ਉਹਨੂੰ ਹੁਣ ਪੰਜਾਬ ਹੀ ਦੇਤਾ ਸਾਰਾ 14,494 ਵੋਟਾਂ ਦੇ ਸਿੱਧੂ ਨੂੰ ਵੀ ਅਗੇ ਤੀਜੇ ਨੰਬਰ ਤੇ ਆਇਆ ਜੇ ਜਿਹੜਾ ਮਾਝੀ ਦਾ ਜਰਨੈਲ ਕਹਿੰਦਾ ਫਿਰਦਾ ਪੜਿਆ ਆਪ ਤੇ ਇੰਨੀਆਂ ਵੋਟਾਂ ਦੇ ਹਰਿਆ ਜੇ ਆਹ ਜਿਹੜੇ ਅਨੁਸ਼ਾਸਨੀ ਕਮੇਟੀ ਦੀ ਗੱਲ ਕਰਦੇ ਆ ਜਿਹੜੇ ਸਿਕੰਦਰ ਸਿੰਘ ਮਲੂਕਾ ਜੀ 10,000 ਜਿਹੜਾ ਚੇਅਰਮੈਨ ਬਣਾਇਆ 10,410 ਵੋਟਾਂ ਦੇ ਹਰਿਆ ਜੇ ਆਪਣੇ ਹਲਕੇ ਦੇ ਵਿੱਚੋਂ ਤੇ ਜਿਹੜਾ ਇੱਕ ਇਹਨਾਂ ਨੇ ਆਹ ਕਰਦਾ ਹੁੰਦਾ ਨਾ ਕੀ ਪੈਂਦੇ ਇਹਨੂੰ ਆਹ ਕਰਦਾ ਜਿਹੜਾ ਇੱਕ ਬਲਟੋਆ ਵਿਰਸਾ ਸਿੰਘ ਬਲਟੋਆ 11,882 ਵੋਟਾਂ ਦੇ ਹਰਿਆ ਤੇ ਮੈਂ ਹਰਿਆ ਜੇ 7,843 ਵੋਟਾਂ ਦੇ ਇਹ ਅਨੁਸ਼ਾਸਨ ਇਹ ਸਾਨੂੰ ਸੌਂਦੇ ਪਏ ਭਰਾਓ ਗੁਰੂ ਗ੍ਰੰਥ ਸਾਹਿਬ ਦੀ ਬੇਦ ਵੀ ਇਹ ਕਰਾਉਣ 328 ਸਰੂਪ ਇਹ ਗੈਬ ਕਰਾਉਣ ਬਾਬੇ ਰਾਮ ਰਹੀਮ ਨੂੰ ਕੰਜਰ ਨੂੰ ਇਹ ਮਾਫੀਆਂ ਦੇਣ ਅਕਾਲ ਤਖ਼ਤ ਦੇ ਜਹਿਦਰਾਂ ਨੂੰ ਇਹ ਘਰਾਂ 'ਚ ਸੱਦਣ ਆ ਚੰਡੀਆਂ ਲੁੱਟਾਂ ਦੇ ਖੋਹਾਂ ਆ ਲੱਗ ਮੇਰਾ ਗੁੱਸਾ ਨਾ ਕਰਿਓ ਤੂੰ ਮੇਰਾ ਸੁਭਾਅ ਥੋੜ੍ਹਾ ਜਿਹਾ ਕਾਲਾ ਪਰ ਮੈਂ ਕਿੱਥੇ ਤੁਹਾਡੀ ਗੱਲ ਹੁੰਦੀ ਸੀ 10 ਸਾਲ ਰਿਹਾ ਇਹ ਬਿਕਰਮ ਮਜੀਠੇ ਦੇ ਧੂੰਆਂ ਦਾਸਾਂ ਦੇਈ ਛੱਡਿਆ ਦੱਸੋ ਲੜਦਾ ਤੁਹਾਡੇ ਕਰਕੇ ਹਾਂ ਮੈਨੂੰ ਕੀ ਮੈਨੂੰ ਦੇ ਉਹ ਮਾਣ ਸਰਕਾਰ ਵੀ ਦਿੰਦੇ ਸੀ ਮੈਨੂੰ ਸਭ ਕੁਝ ਕਰਦੇ ਸੀ ਇੱਥੇ ਬੈਠੇ ਸਾਰੇ ਖਾਲਸਾ ਜੀ ਵੀਰ ਸਾਈਡ ਤੇ ਹੋ ਜਾ ਸਾਨੂੰ ਅੱਜ ਫੋਟੋਆਂ ਨਹੀਂ ਲੋੜ ਇਹਨਾਂ ਦੀ ਲੋੜ ਹੈ ਮੈਨੂੰ ਅੱਜ ਖਾਲਸਾ ਜੀ ਆਹ ਭਰਿਆ ਪਿੰਡ ਮਿਲਦੀ ਇਲੈਕਸ਼ਨ ਸੀ ਚੇਅਰਮੈਨ ਆਪਣਾ ਬਣਾਉਣਾ ਸੀ ਨਾ ਇਹਨੇ ਕੀਤਾ ਬਿਕਰਮ ਮਜੀਠੀ ਨੇ ਸਾਡੇ ਨਾਲ ਆਹ ਕੈਦੀ ਬੈਠਾ ਮੇਰੇ ਤੋਂ ਛੋਟਾ ਇਹਨੂੰ ਸਾਨੂੰ ਸੱਦ ਕੇ ਕਹਿੰਦਾ ਸਰ ਬਿਕਰਮ ਸਿੰਘ ਮਜੀਠੀਆ ਕਿ ਤੂੰ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਾ ਲਾ ਮੈਂ ਆਪਣੇ ਬਜ਼ੁਰਗਾਂ ਕੋਲ ਗਿਆ ਬਾਪੂ ਮੇਰਾ ਕਹਿੰਦਾ ਪੁੱਤ ਇਹ ਕਾਕੇ ਆ ਇਹਨਾਂ ਕਾਕਿਆਂ ਨੂੰ ਬਚ ਲੈ ਕੇ ਬਹਿ ਜਾਣਗੇ ਤੇ ਮੈਂ ਮਰਦਾ ਨਹੀਂ ਹੁੰਦਾ ਮੈਂ ਮੇਰੇ ਬਾਪੂ ਕਰੀ ਜਾਂਦਾ ਪਤਾ ਹੀ ਉਦੋਂ ਲੱਗਾ ਮੈਨੂੰ ਕਹਿੰਦਾ ਚੇਅਰਮੈਨ ਬਣਾ ਲਾ ਦੇ ਫਿਰ ਮੈਨੂੰ ਹਫ਼ਤੇ ਬਾਪੂ ਮੈਨੂੰ ਕਹਿੰਦਾ ਹਲਕੇ ਨਾ ਕਿਸੇ ਨੂੰ ਕਹਿ ਦੀ ਇਹਨੇ ਮੁੱਕਰ ਜਾਣਾ ਇਹਦੀ ਜ਼ਬਾਨ ਹੈ ਨਹੀਂ ਹੂੰ ਇਹਨਾਂ ਦੇ ਝੂਠ ਦੇ ਪਲਾਂਦੇ ਆ ਸੱਦ ਕੇ ਕਹਿੰਦਾ ਕਿ ਮੈਂ ਪੱਪੂ ਬਣਾਉਣੇ ਤੇ ਤੈਨੂੰ ਬਣਾ ਦਿੰਦੇ ਤੁਹਾਨੂੰ ਐਮ ਡੀ ਦੇ ਦਿੰਦੇ ਆ ਟੋਪ ਟਬੈਕ ਦਾ ਦੱਸੇ ਆ ਬੈਠੇ ਅੰਕਲ ਬੈਠੇ ਦਾ ਸਾਰੇ ਬਲਜੀਤ ਝੂਠ ਆ ਜੋ ਇਹ ਜੇ ਆ ਲੱਗ ਇਹਦਾ ਹਲਕਾ ਮਜੀਠਾ ਇਹਦੇ 500 ਕਰੋੜ ਦੀ ਡਿਵੈਲਪਮੈਂਟ ਹੋਵੇ ਤੇ ਅਸੀਂ ਤਰਲੇ ਕੱਢਦੇ ਫਿਰੀਏ ਸਾਰੇ 50 ਕਰੋੜ ਦੀ ਜੋ ਡਿਵੈਲਪਮੈਂਟ ਆਪਣੇ ਹਲਕੇ 'ਚ ਹੋਵੇ ਮੈਨੂੰ ਯਾਦ ਆ ਇੱਥੇ ਝੰਡੇਰ ਸਰਕਲ ਦੇ ਗੁਰੂ ਕੇ ਬਾਗ ਸਰਕਲ ਦੇ ਬੈਠੇ ਆ ਇੱਕ ਨੋਨੀ ਮਾਨ ਆਇਆ ਸੀ ਗੁਰੂ ਕੇ ਬਾਗ ਆ ਮਾਂ ਮੇਰੀ ਨੇ ਮੇਰੇ ਨਾਲ ਗੁੱਸਾ ਕਰ ਲੈਣਾ ਪਰ ਮੈਂ ਕਹਿਣਾ ਨਹੀਂ ਨੇੜਦਾ ਜੋ ਮਾਂ ਨੇ ਚਾਹੁੰਦਾ ਮੈਂ ਕਹਿ ਦੇਣਾ ਉੱਥੇ ਆਏ ਮੀਟਿੰਗ ਕੀਤੀ ਸੀ ਗੁਰੂ ਕੇ ਬਾਗ ਦੀਵਾਨ ਹਾਲ 'ਚ ਯੂਥ ਇਲਾਕੇ ਦੀ ਸਾਰੀ ਉਹਨਾਂ ਨੂੰ ਅਬਜ਼ਰਵਰ ਭੇਜਿਆ ਸੀ ਯੂਥ ਦੀਆਂ ਮੀਟਿੰਗਾਂ ਹੋਣੀਆਂ ਸੀ ਅਤੇ ਵਰਕਰ ਮੇਰੇ ਕੱਪੜੇ ਪਾੜਨ ਕਿ ਸਾਨੂੰ ਡਿਵੈਲਪਮੈਂਟ ਕਰਾਓ ਸਾਡਾ ਆਹ ਬਿਜਲੀ ਦੇ ਕੰਮ ਕਰਾਓ ਸਾਡੀ ਪੈ ਬਣਾਓ ਆ ਲਾਗੇ ਨਾਨ ਮਜੀਠਾ ਵੱਜਦਾ ਉੱਥੇ ਦੇ ਨਾ ਬੱਤੀ ਵਾਲੇ ਕੁੰਡੀਆਂ ਲਾਉਂਦੇ ਆ ਜੋ ਮਰਜ਼ੀ ਕਰੀ ਜਾਂਦੇ ਆ ਜੋ ਕੁਛ ਹੁੰਦਾ ਹੀ ਨਹੀਂ ਆ ਅਤੇ ਮੈਂ ਵੀਰੋ ਹਾਰ ਕੇ ਦੱਸਾਂ ਕੀ ਆਖਿਆ ਅਖੀਰ ਦੇ ਹੱਥ ਜੋੜੇ ਮੈਂ ਕਸੂਰ ਮੇਰਾ ਨਹੀਂ ਹੈ ਕਸੂਰ ਹੈ ਮੇਰੇ ਬਾਪ ਦਾ ਧੀ ਜਾਮਣੀ ਦਾ ਬਾਦ ਨਾਲ ਦੇ ਜਾਂਦਾ ਤੁਹਾਡੀ ਡਿਵੈਲਪਮੈਂਟ ਕਰਾ ਦੇਣੀ ਸੀ ਮੈਂ ਹੋਰ ਤੋਂ ਵੱਧ ਕੀ ਕਰਾਂ ਮੈਂ ਦੱਸੋ ਤੁਹਾਡੇ ਪਿੱਛੇ ਦੀ ਮੈਂ ਆਪਣੇ ਮਾਂ ਪਿਓ ਨੂੰ ਵਿਗੜ ਦਿੰਦਾ ਕਰਾ ਕੀ ਹੁਣ ਮੈਂ ਗੱਲ ਤਾਂ ਤੁਹਾਡੀ ਆ ਮੇਰਾ ਕੋਈ ਉਹਨਾਂ ਕੋਈ ਜ਼ਮੀਨ ਜਾਇਦਾਦ ਝਗੜਾ ਨਹੀਂ ਆ ਮੇਰਾ ਤੁਹਾਡੇ ਇੱਜ਼ਤ
तुहाडे मान ते सत्कार दा झगड़ा रहा उन्होंने कोई भी गल कोई भी गलबात आ असीं हमेशा साफ सुथरी तुहाडे गल करदे परिवार किसी नूं धोखा नहीं देंदे किसी नूं मिसगाइड नहीं करदे कोई भी गलबात आ जिहड़े अनुशासनी कमेटी की गल करदे आ मैं सरदार सुखबीर सिंह बादल हो गया सरदार सुखबीर सिंह बादल हो गया कि तेरे रिश्तेदार ने सानू हराया आ जदों हरिया मैं इलैक्शन उन्हें नहीं सद्या मैनू मैं आ फोन करके गया देखो अपने प्रधान को मैं गया मैं तेरे रिश्तेदार ने बेड़ा गर्क किया ही मेरे ते विश्वास ना कर अपने बंदियां तो पता करा जिथे जिथे तेरे बंदे है वो मैं करूंगा करदा हाँ मैं सरदार जी मैं हुण चलिया जे कोर्ट च मैं चलिया कोर्ट च मेरी ही होनी है गवाहियां अगू मैनू कहिंदा अपना वेख जो करना करी जा सर बादल कहिंदा अगू कहिंदा जो करना करी जा ने डक्या ही नहीं कि मेरे साड़े दे ना कोई रिट पा ना कुछ कर अज मैं गन्ना खुल्ला ना करना जो साडू इन्हां ताज पाया है खालसा जी मैं ज्यादा लंबिया स्पीचा नहीं करनिया क्योंकि इतने तुम बुला रहे बोलना उस तो बाद फिर तुहानू होर मैं अपने मन दियां अपने परिवार दियां परिवारक वांगू तुहानू गल्लां दसांगा मैं फिर सारे नूं बेनती करांगा कि छड के ना इत्थे सारे बैठे जे सारे चाह पानी इन्होंने बंद कर दी आ मैं भी पीनी जे पीऊंगा तुहाडे नाल ही बाद च फिर दोबारा मैं नहीं जे पकौड़े छक के तुसीं छक के बह पूगे मैनूं पुछिया नहीं तुसीं किसे ने यार मैं भी अजे तुहाडे तों बाद बह के छकना छकाउणा आ मैं फिर धन्नवादी हाँ तो बेनती करदा कि सारे इत्थे विच आप जिहड़े भी भरा दे मन च कोई गलबात हैगी विचार दसने आ इत्थे स्टेज ते आओ ते जो बहुमत दा फैसला करांगे वह सिर मत्थे प्रवान करांगे बहुत बहुत धन्नवाद मैं बेनती करदा जिहड़े वीर खलोते है ना इत्थे आ जाओ मैं भी थल्ली बहना अज मैं ते मैनूं ते उहनां कुर्सी लाउण दे पए कुर्सी तुहां देणी है मैनूं बहना ही उदों आओ इधर इत्थे पिछों आ जाओ अगे खालसा जी आ जाओ मैं फिर बेनती करदा आ जिहड़े साइडां ते खलोते आ इत्थे अंदर आ जाओ इत्थे थल्ले बहना दरियां वेखियां आ जाओ बहुत बहुत धन्नवाद मैं स्टेट सैकटरी साहब बेनती